ਜਦੋਂ ਵੀ ਆਪਾਂ ਕਬੂਤਰ ਕੱਢਦੇ ਆ ਸੁੱਕੇ ਕੱਢਣੇ ਆ ਕਬੂਤਰ ਨੂੰ 2 ਨਲਕੀਆਂ ਸ਼ਹਿਦ 2 ਬੂੰਦਾਂ ਸ਼ਹਿਦ ਦੀਆਂ ਦੇ ਦੀ ਸੁੱਕੇ ਨੂੰ ਜੋ ਸੁੱਕੇ ਕੱਢਣ ਲੱਗਦੀ ਤੁਹਾਡੇ 3 ਦਿਨ ਨਾਲੇ ਤੇਰਾ ਕਬੂਤਰ ਬਾਹਰ ਨਹੀਂ ਡਿੱਗਦਾ ਨਾਲੇ ਤੇਰਾ ਕਬੂਤਰ ਸੋਚਦਾ ਨਹੀਂ ਉੱਡਣ ਲੱਗੇ ਨੂੰ 2-3 ਬੂੰਦਾਂ ਦੇ ਦੇਵੇ ਉੱਡਣ ਲੱਗੇ ਉੱਡਣ ਤੋਂ 5 ਮਿੰਟ ਪਹਿਲਾਂ ਅੱਛਾ ਬਿਠਾ ਲਾ ਉੱਲਾ ਦੇ ਦੇ 3 ਦਿਨ ਹੀ ਦੇਣੀਆਂ ਬਾਹਲਾ ਨਹੀਂ ਉਦੋਂ ਬਾਅਦ ਤੂੰ ਜਦੋਂ ਤੇਰਾ ਕਬੂਤਰ ਆਉਂਦਾ ਤੂੰ ਜਿਵੇਂ ਮਰਜ਼ੀ ਗੁੜ ਦੇ ਲੈਣਾ ਹਨਾ ਜੇ ਦਿਨਾ ਤਾਂ ਜੇ ਨਹੀਂ ਦੇਣਾ ਗੁੜ ਉਹ ਤੇਰੀ ਮਰਜ਼ੀ ਆ ਇਹਦੇ ਨਾਲ ਕਬੂਤਰ ਸੋਚਦਾ ਨਹੀਂ